अज एक मंग पत्र साढ़े पत्रकार यूनियन वालों तुहानू दिता गया है कि एम एल ए दे पी ए वालों डॉक्टर कश्मीर सिंह सोहल एम एल ए तरन तारण दे पी ए वालों साढ़े पत्रकार की कुटमार की गई है, नंगा करके रख्या गया, उन्हू बंदी बनाया गया वा, वो नामदान लए होने के बावजूद उन्हू शराब वो मूँह च पाते हो। देखो जे तो काम किया तो बड़ा निंदन योग इन्होंने घटना की है बंद ने। बाकी विजय कुमार पत्रकार है, इन्हू मैं निजी तौर पर जानता, चंगी तरह जानता, पुराना साड़ी जान पछाण है, तो प्यार भी है ये नाल, पत्रकार वाला प्यार नहीं गा, भरावां वाला तुहाडे भी सारे नाल भरा वांगू ही रहिंदे आ। तो जिहड़े भी बंदे ने इहो जिहा काम किया उत्ते सख्त तो सख्त कानूनी कार्रवाई करावांगे। इहदे च इह नहीं भी जे कोई साडी सरकार है तो साडी सरकार च साडा बंदा जिहदे नाल मर्जी धक्केशाही करी जाए, जिहड़े बंदे ने इहो जिहा काम किया उत्ते सख्त तो सख्त कार्रवाई करावांगे। सर पिछलियां सरकारां दे विच तुसीं आवाज़ उठाउंदे रहे आ सरकार दीआं नाकामियां ते, जेकर हुण तुहाडी सरकार वेले असीं तुहाडी सरकार दे खिलाफ़ कवर लाउंदे आ तां की गलत है? नहीं, नाकामियां जिहड़ियां पिछली सरकार दीआं उहदा ही आपां भुगतांदे आ। अज भी तरीक जिहड़ी है उह झूठे परचे दी, जदों शराब ना जाली शराब ना जहरीली शराब ना इत्थे माझे च बंदे मरे आ, उहदे विच इत्थे आपां सच्चाई लोकां दे सामणे रखी, लोकां नूं न्याय दिवाउण लई धरना लाया, ते पिछली कांग्रेस गौरमेंट ने परचे दर्ज कीते, अज उस परचियां दी तरीक आ। ते बाकी जिहड़ी सच्चाई आ, पत्रकार का काम भी होंदा भी सच्चाई लोगों के सामने रखे, कोई एड्डी वड्डी गल भी नहीं गी। तो मैं तो यो कहूँगा भी इन्हां बंदियां नूं पहला तो शर्म होनी चाहिए, जे इहो जिहा गल कीती आ ये शर्मनाक घटना हुई है। तो बस मैं इन्ना ही कह, ज्यादा मैं गल्लां नहीं करनियां चाहुंदा। लास्ट सवाल है कि साडी यूनियन वालों 8 तरीक तक मंग की गई है कि इन्हां दे खिलाफ एम एल ए साहब की मैंबरशिप रद्द की जाए विधानसभा की, और दोनों पीआ के खिलाफ और जिहड़े 4-5 अणपछाते व्यक्ति उन्हां दे खिलाफ केस दर्ज किया जाए। देखो एम एल ए साहब का इस कोई कसूर नहीं गा, जिहड़े बंदे ने की आ दरिंदगी उत्ते कार्रवाई होनी चाहिए है। एम कई हुंदा वा प्यो नूं पता ही नहीं हुंदा पुत बाहर लड़ आउंदा किसे नाल, तो उहदे च प्यो नूं थोड़ा आपां दोषी बना दिंदे आ, उहदे पुत दा कसूर आ, पुत नूं सज़ा मिलनी चाहीदी आ। पर जे उहनां मुंडिआं ने कीती आ गलती तो उहनां मुंडिआं ते कार्रवाई होनी चाहीदी आ। आपां वेखो तुसीं मेरे भरा जे, आपां एवें जाण के किसे दा एवें बिना सबूतों तो ना ले जाइए दोष लाई जाइए, ये भी गल माड़ी है। फोन आया कई दसा मैं दसदा तुहानू, मुड़ के कई की हों कई विरोधी मुड़ के इस चीज़ को अग न होर तूल देने लग पेंदे, हवा देने लग पेंदे आ। तो अपना जिहड़ा प्यार है वो बरकरार रहना चाहिए। जे किसी बंदे ने शरारती अंसर ने यह किया उत्ते आपां सख्त कार्रवाई ਕੁਝ ਅਸੀਂ ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਜੀ ਨੂੰ ਜਿਹੜਾ ਆਪਣਾ ਮੰਗ ਮੈਮੋਰੈਂਡਮ ਦਿੱਤਾ ਗਿਆ ਵਾ, ਸਾਡੇ ਪ੍ਰਧਾਨ ਜੀ ਸਾਰੀ ਯੂਨੀਅਨ ਨਾਲ ਵਾ, ਅਤੇ ਅੱਜ ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਐਮ ਐਲ ਏ ਉਹ ਵੀ ਆਏ ਸੀ, ਉਹਨਾਂ ਨੂੰ ਵੀ ਅਸੀਂ ਮੈਮੋਰੈਂਡਮ ਦਿੱਤਾ। ਔਰ ਮੈਂ ਸਿਰਫ ਇਹੋ ਕਹਿੰਦਾ ਜਿਹੜਾ ਇਹ ਇਨਸਾਫ਼ ਹੋਣਾ ਚਾਹੀਦਾ, ਜਿਹੜਾ ਸੱਚ ਵਾ ਬਿਲਕੁਲ ਸਾਹਮਣੇ ਹੋਣਾ ਚਾਹੀਦਾ, ਤਾਂ ਕਿ ਜਿਹੜਾ ਚੌਥਾ ਸਤੰਭ ਆ ਜੇ ਇਸੇ ਤਰ੍ਹਾਂ ਕੋਈ ਕੰਮ ਕਰੇਗਾ, ਕੁੱਟਮਾਰ ਕਰੇਗਾ, ਬੰਦੀ ਬਣਾਏਗਾ, ਤਾਂ ਫਿਰ ਕਿਸ ਤਰ੍ਹਾਂ ਜਿਹੜਾ ਵਾ ਲੋਕਾਂ ਨੂੰ ਇਨਸਾਫ਼ ਮਿਲੇਗਾ। ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਦਾ ਜੇ ਕਿ ਤੁਸੀਂ ਵੀ ਸਾਡੇ ਨਾਲ ਆਓ, ਚੱਲੋ, ਜਿਹੜਾ ਇਹਨਾਂ ਨੇ ਸਾਡੇ ਨਾਲ ਤਦ ਮਿਹਨਤ ਕੀਤਾ ਵਾ, ਮੈਨੂੰ ਉਹਦਾ ਸਿਰਫ ਇਨਸਾਫ਼ ਚਾਹੀਦਾ। ਅਤੇ ਵੇਖਣਾ ਪ੍ਰਸ਼ਾਸਨ ਤਰਨ ਤਾਰਨ ਐਸ ਐਸ ਪੀ ਡੀ ਸੀ ਸਾਹਿਬ ਕੈਬਨਿਟ ਮੰਤਰੀ ਕਿੰਨੇ ਚਿਰ ਵਿੱਚ ਮੈਨੂੰ ਉਹਦਾ ਇਨਸਾਫ਼ ਦਵਾ ਪਾਉਂਦੇ ਨੇ, ਔਰ ਮੇਰੀ ਯੂਨੀਅਨ ਜੋ ਮੈਨੂੰ ਕਹੇਗੀ ਮੈਂ ਉਸ ਯੂਨੀਅਨ ਦੇ ਨਾਲ ਚੱਲਾਂਗਾ, ਉਹਨਾਂ ਦੇ ਨਾਲ ਖੜਾ ਹਾਂ, ਕਿਉਂਕਿ ਮੇਰਾ ਇਹ ਪਰਿਵਾਰ ਹੈ ਔਰ ਇਸ ਪਰਿਵਾਰ ਤੋਂ ਬਗੈਰ ਮੈਂ ਕੋਈ ਵੀ ਆਪਣਾ ਕਦਮ ਜਿਹੜਾ ਹੋਰ ਨਹੀਂ ਚੁੱਕਾਂਗਾ, ਕਿਉਂਕਿ ਇਹਨਾਂ ਨੇ ਮੇਰੇ ਨਾਲ ਬਹੁਤ ਹੀ ਮਾੜਾ ਕੀਤਾ, ਅਤੇ ਮੈਨੂੰ ਸਿਰਫ ਇਹੋ ਹੀ ਆ ਕਿ ਮੈਨੂੰ ਇਨਸਾਫ਼ ਚਾਹੀਦਾ ਹੈ। ਅੱਜ ਜੀ ਅਸੀਂ ਕੱਲ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ, ਡੀ ਸਾਹਿਬ ਮਿਲੇ ਨਹੀਂ ਗਏ, ਤੇ ਅੱਜ ਅਸੀਂ ਡੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਵਾ, ਔਰ ਮੰਤਰੀ ਸਾਹਿਬ ਇੱਥੇ ਤਰੀਫ ਭੁਗਤਣਾ, ਇਹ ਐਮ ਐਲ ਏ ਸਾਹਿਬ ਆਏ ਸੀ, ਸਾਰੇ ਆਏ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਔਰ ਮੈਂ ਉਹਨਾਂ ਨੇ ਜਿਸ ਤਰ੍ਹਾਂ ਕਰਦੀਆਂ ਹੁੰਦੀਆਂ ਸਰਕਾਰਾਂ 'ਚ ਆਪਣੇ ਜਿਹੜੇ ਵੀ ਮੰਤਰੀ ਸਾਹਿਬ ਵੀ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ, ਤੇ ਇਹਨਾਂ ਨੇ ਵੀ ਮਿੱਠੇ ਪੋਚੇ ਮਾਰਨ ਦੀ ਕੋਸ਼ਿਸ਼ ਕੀਤੀ ਕਿ ਐਮ ਐਲ ਏ ਸਾਹਿਬ ਦਾ ਕੋਈ ਕਸੂਰ ਨਹੀਂ। ਜਦੋਂ ਫੋਨ ਐਮ ਐਲ ਏ ਸਾਹਿਬ ਦੇ ਨੰਬਰ ਤੋਂ ਆਉਂਦਾ ਵਾ, ਉਹਦਾ ਪੀ ਏ ਸੱਦਦਾ ਵੀ ਐਮ ਐਲ ਏ ਸਾਹਿਬ ਕਹਿੰਦੇ ਤੁਹਾਨੂੰ ਮਿਲਣਾ ਵਾ ਤੇ ਜਲਦੀ ਪਹੁੰਚੋ। ਮੈਂ ਦੱਸ ਦੇਣਾ ਚਾਹੁੰਦਾ ਵਾਂ ਪੀ ਏ ਸਾਹਿਬ ਨੂੰ ਔਰ ਐਮ ਐਲ ਏ ਸਾਹਿਬ ਨੂੰ, ਇਹਦੀ ਹਰਕਤ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਡੇ ਪੱਤਰਕਾਰ ਨਾਲ ਨਹੀਂ, ਇਹ ਸਮਝੋ ਵੀ ਸਾਡੇ ਸਾਰੇ ਜਿੰਨਾ ਪੱਤਰਕਾਰ ਭਾਈਚਾਰਾ ਉਹਦੇ ਨਾਲ ਇਹ ਗੱਲਬਾਤ ਹੋਈ ਆ। ਔਰ ਜੇ ਅਸੀਂ ਇੱਕ ਹਫ਼ਤੇ ਵਾਸਤੇ ਮੈਮੋਰੈਂਡਮ ਦਿੱਤਾ ਵਾ, ਇੱਕ ਹਫ਼ਤੇ ਦੇ ਵਿੱਚ ਸਾਨੂੰ ਇਹ ਕੋਈ ਇਨਸਾਫ਼ ਨਾ ਮਿਲਿਆ, ਅਸੀਂ ਵੱਡੇ ਪੱਧਰ ਤੇ ਜਿਹੜੀ ਇਹ ਜੰਗ ਛੇੜਾਂਗੇ ਪੰਜਾਬ ਲੈਵਲ ਤੇ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਗੇ ਇਹ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ,
ਤੁਹਾਡਾ ਕੰਮ ਜਿਹੜਾ ਕਰਨ ਦਾ ਤਰੀਕਾ ਵੀ ਵਧੀਆ ਪਰ ਇਹੋ ਜਿਹੜੇ ਤੁਹਾਡੇ ਐਮਐਲਏ ਆ ਜਦੋਂ ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ ਆ ਜਦੋਂ ਥੰਮ ਨੂੰ ਤੋੜਨ ਦੀ ਕੋਸ਼ਿਸ਼ ਕਰੋਗੇ ਤੇ ਵੱਡੀਆਂ ਵੱਡੀਆਂ ਸਰਕਾਰਾਂ ਡਿੱਗ ਪੈਂਦੀਆਂ ਵਾ ਇਸ ਕਰਕੇ ਕਿਸੇ ਵੀ ਪੱਤਰਕਾਰ ਨਾਲ ਸਾਡੀ ਯੂਨੀਅਨ ਦੇ ਪੱਤਰਕਾਰ ਨਾਲ ਨਹੀਂ ਕਿਸੇ ਹੋਰ ਵੀ ਯੂਨੀਅਨ ਦੇ ਪੱਤਰਕਾਰ ਨਾਲ ਜੇ ਕੋਈ ਇਹੋ ਜਿਹੀ ਵਾਰਦਾਤ ਹੋਊਗੀ ਜਾਂ ਸਾਡੇ ਕਿਸੇ ਵੀ ਪੱਤਰਕਾਰ ਭਾਈਚਾਰੇ ਦਾ ਕਿਸੇ ਦਾ ਨੁਕਸਾਨ ਹੋਇਆ ਤੇ ਅਸੀਂ ਚੁੱਪ ਨਹੀਂ ਬੈਠਾਂਗੇ ਉਹਦਾ ਸਾਰਾ ਜ਼ਿੰਮੇਵਾਰ ਐਮਐਲਏ ਸਾਹਿਬ ਉਹਦੇ ਪੀਏ ਉਹ ਹੋਣਗੇ ਔਰ ਇੱਕ ਮੈਂ ਲਾਸਟ ਦੇ ਵਿੱਚ ਇਹ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਇੱਕ ਜਿਹੜੀ ਉਹ ਸਾਲਟ ਲੈ ਕੇ ਹਰ ਵੇਲੇ ਘੁੰਮਦਾ ਵਾ ਔਰ ਫੋਟੋਆਂ ਲਾ ਲਾ ਪਾਉਂਦਾ ਟੌਰ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਉਹ ਹਥਿਆਰ ਕਿਹਦੇ ਨੇ ਔਰ ਇਹਨੂੰ ਕਿਹਨੇ ਲਾਇਸੈਂਸ ਦਿੱਤਾ ਵੀ ਉਹ ਸਾਲਟ ਰੱਖਣ ਦਾ ਇਹ ਇਹਨਾਂ ਹਥਿਆਰਾਂ ਦੇ ਨਾਲ ਲੋਕਾਂ ਨੂੰ ਡਰਾ ਧਮਕਾ ਕੇ ਕੁੱਟਮਾਰ ਕਰਦੇ ਇਕੱਲੇ ਪੱਤਰਕਾਰ ਵਿਜੇ ਕੁਮਾਰ ਦੇ ਸਾਡੇ ਜਿਹਨੂੰ ਪੱਤਰਕਾਰ ਦੀ ਕੁੱਟਮਾਰ ਹੋਈ ਇੱਕ ਸਰਕਾਰੀ ਮੁਲਾਜ਼ਮ ਦੀ ਵੀ ਕੁੱਟਮਾਰ ਹੋਈ ਆ ਉਹ ਵੀ ਯੂਨੀਅਨ ਸਾਰੀ ਜਿਹੜੀ ਆ ਇਨਸਾਫ ਲਈ ਇੱਥੇ ਡੀਸੀ ਸਾਹਿਬ ਨੂੰ ਮਿਲੀ ਆ ਐਸਐਸਪੀ ਸਾਹਿਬ ਨੂੰ ਮਿਲੀ ਆ ਔਰ ਉਹਨਾਂ ਨੇ ਵੀ 8 ਤਰੀਕ ਤੱਕ ਦਾ ਮੈਮੋਰੈਂਡਮ ਦਿੱਤਾ ਜੇ 8 ਤਰੀਕ ਤੱਕ ਸਾਨੂੰ ਕੋਈ ਇਨਸਾਫ ਨਾ ਮਿਲਿਆ ਪਰਿਵਾਰਾਂ ਸਮੇਤ ਅਸੀਂ ਚੱਕੇ ਜਾਮ ਕਰਾਂਗੇ ਔਰ ਪੰਜਾਬ ਲੈਵਲ ਤੇ ਸੰਘਰਸ਼ ਵਿਧਾਂਗੇ ਐਮਐਲਏ ਦੇ ਪੀਏ ਵੱਲੋਂ ਫੋਨ ਕਰਕੇ ਪੱਤਰਕਾਰ ਨੂੰ ਸੱਦਿਆ ਗਿਆ ਉਹਦੇ ਨਾਲ ਬਦਸਲੂਕੀ ਕੀਤੀ ਕੁੱਟਮਾਰ ਕੀਤੀ ਉਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੂੰ ਤੇ ਮੰਤਰੀ ਲਾਲਜੀਤ ਭੁੱਲਰ ਜੀ ਨੂੰ ਮੈਮੋਰੈਂਡਮ ਦਿੱਤਾ ਔਰ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਜਲਦ ਤੋਂ ਜਲਦ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਊਗੀ ਔਰ ਇਹਨਾਂ ਦਾ ਗੁੰਡਾ ਰਾਜ ਜਿਹੜਾ ਵਾ ਤਰਨ ਤਰਨ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਪੂਰਾ ਗੁੰਡਾ ਰਾਜ ਇਹਨਾਂ ਦਾ ਚੱਲ ਰਿਹਾ ਇਸ ਟਾਈਮ ਤੇ ਇਹਨਾਂ ਨੇ ਪਹਿਲਾਂ ਦੇ ਪੱਤਰਕਾਰ ਨੂੰ ਬਹਾਨੇ ਨਾਲ ਫੋਨ ਕਰਕੇ ਸੱਦਿਆ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਕੋਲੋਂ ਜ਼ਬਰਦਸਤੀ ਵੀਡੀਓ ਬਣਵਾਈਆਂ ਤੇ ਨਗਰ ਕੌਂਸਲ ਦੇ ਇੱਕ ਸੈਕਟਰੀ ਆ ਰਮਨ ਉਹਨਾਂ ਦੇ ਖਿਲਾਫ ਇੱਕ ਵੀਡੀਓ ਬਣਵਾ ਕੇ ਤੇ ਸੈਕਟਰੀ ਨੂੰ ਸੱਦ ਲਿਆ ਉਹਦੇ ਨਾਲ ਵੀ ਕੁੱਟਮਾਰ ਕੀਤੀ ਉਹ ਵੀ ਇਨਸਾਫ ਲਈ ਡੀਸੀ ਸਾਹਿਬ ਕੋਲ ਆਏ ਐਸਐਸਪੀ ਸਾਹਿਬ ਕੋਲ ਆਏ ਤੇ ਹੁਣ ਇਹ ਵੇਖਣਾ ਬਣਦਾ ਵੀ ਕਿੰਨੀ ਜਲਦੀ ਜਿਹੜਾ ਵਾ ਪ੍ਰਸ਼ਾਸਨ ਦੇ ਉੱਤੇ ਕਾਰਵਾਈ ਕਰਦਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਸਜ਼ਾ ਦਿੰਦਾ ਵਾ ਇਹ ਪ੍ਰਸ਼ਾਸਨ ਨੇ ਇੱਕ ਹਫਤੇ ਦਾ ਹੀ ਮੈਮੋਰੈਂਡਮ ਦਿੱਤਾ ਵਾ ਵੀ ਇੱਕ ਹਫਤੇ ਦੇ ਵਿੱਚ ਜਿਹੜੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੇ ਪ੍ਰਸ਼ਾਸਨ ਜਰਾ ਜੀ ਵੀ ਢਿੱਲ ਮੱਟ ਕਰੂਗਾ ਤੇ ਅਸੀਂ ਧਰਨੇ ਲਾਉਣ ਲਈ ਪੰਜਾਬ ਲੈਵਲ ਦੇ ਉੱਤੇ ਜਿਹੜੀ ਆਪਣੀ ਮੰਗ ਨੂੰ ਜਾਂ ਆਪਣੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਾਂਗੇ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਕਿਸੇ ਵੀ ਪੱਤਰਕਾਰ ਨਾਲ ਕੋਈ ਇਹੋ ਜਿਹੀ ਵਧੀਕੀ ਹੋਵੇ ਸਭ ਤੋਂ ਪਹਿਲਾਂ ਤੇ ਮੈਂ ਹਲਕਾ ਵਿਧਾਇਕ ਸੀ ਸ਼ਹਿਰ ਦੇ ਸਾਡੇ ਪੱਤਰਕਾਰ ਦੀ ਕੁੱਟਮਾਰ ਕਰਨ ਵਾਲੇ ਇਸ ਗੁੰਡੇ ਪੀਏ ਪ੍ਰਦੀਪ ਸਿੰਘ ਤੇ ਔਰ ਕੋਮਲਪ੍ਰੀਤ ਸਿੰਘ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਆ ਕਿ ਅਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕਰਾਂਗੇ ਔਰ ਸੰਘਰਸ਼ ਆ ਜਿਹੜਾ ਅਸੀਂ ਇਸ ਤਰੀਕੇ ਦਾ ਵਿਡਾਂਗੇ ਕਿ ਪੰਜਾਬ ਦੇ ਵਿੱਚ ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਤਾਂ ਇਹਨਾਂ ਦੀਆਂ ਚੂਲਾਂ ਲਾਉਣ ਵਾਸਤੇ ਵੀ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾ ਦੇਵਾਂਗੇ ਕਿਉਂਕਿ ਹੁਣ ਨਗਰ ਕੌਂਸਲ ਦੀਆਂ ਚੋਣਾਂ ਵੀ ਆ ਰਹੀਆਂ ਨੇ ਔਰ 2024 ਦੀਆਂ ਚੋਣਾਂ ਵੀ ਆ ਰਹੀਆਂ ਨੇ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਪਰਿਵਾਰਾਂ ਸਮੇਤ ਪੰਜਾਬ ਲੈਵਲ ਤੇ ਲਾਮਬੰਦ ਹੋ ਕੇ ਧਰਨੇ ਮੁਜ਼ਾਹਰੇ ਕਰਾਂਗੇ ਔਰ ਇਸ ਸਭ ਦਾ ਜ਼ਿੰਮੇਵਾਰ ਹੈ ਜਿਹੜਾ ਪੰਜਾਬ ਸਰਕਾਰ ਔਰ ਤਰਨ ਤਾਰਨ ਪ੍ਰਸ਼ਾਸਨ ਹੋਵੇਗਾ ਜੇਕਰ ਸਾਡੀ ਮੰਗ ਨਹੀਂ